ਵਿਅਰਸ ਅੱਜ ਮੈਂ ਕਲਾਸ 12th ਬਿਜ਼ਨਸ ਸਟੱਡੀ ਦੇ ਚੈਪਟਰ ਫਸਟ ਨੇਚਰ ਐਂਡ ਸਿਗਨੀਫਿਕੈਂਸ ਆਫ ਮੈਨੇਜਮੈਂਟ ਦੇ MCQ ਲੈ ਕੇ ਹਾਜ਼ਰ ਹਾਂ। ਪਲੀਜ਼ ਵਿਅਰਸ ਤੁਸੀਂ ਹਰੇਕ ਰਾਈਟ ਕੁਐਸਚਨ ਲਈ 2 ਮਾਰਕਸ ਐਡ ਕਰ ਲੈਣੇ ਅਤੇ ਲਾਸਟ ਆਪਣਾ ਜਾ ਕੇ ਟੋਟਲ ਸਕੋਰ ਚੈੱਕ ਕਰ ਲੈਣਾ ਅਤੇ ਉਸ ਦੇ ਅਕੋਰਡਿੰਗ ਆਪਣੀ ਜੋ ਕਰੰਟ ਸਟੇਟ ਸੇ ਉਹਨੂੰ ਕੰਪੇਅਰ ਕਰਨਾ। ਫਸਟ ਕੁਐਸਚਨ ਹੈ ਮੈਨੇਜਮੈਂਟ ਕੈਨ ਬੀ ਕੰਸੀਡਰਡ ਐਜ਼ ਪ੍ਰਬੰਧ ਨੂੰ ਮੰਨਿਆ ਜਾਂਦਾ ਹੈ। ਆਪਸ਼ਨ ਏ ਐਨ ਆਰਟ ਇੱਕ ਕਲਾ, ਬੀ ਏ ਸਾਇੰਸ ਇੱਕ ਵਿਗਿਆਨ, ਸੀ ਬਾਥ ਏ ਐਂਡ ਬੀ ਏ ਅਤੇ ਬੀ ਦੋਨੋਂ, ਡੀ ਆਪਸ਼ਨ ਹੈ ਨਨ ਆਫ ਦਾ ਅਬਵ ਉਪਰੋਕਤ ਕੋਈ ਨਹੀਂ। ਰਾਈਟ ਆਪਸ਼ਨ ਹੈ ਆਪਸ਼ਨ ਨੰਬਰ ਸੀ ਬਾਥ ਏ ਐਂਡ ਬੀ। ਕੁਐਸਚਨ ਨੰਬਰ 2 ਵਿਚ ਆਫ ਫੋਲੋਇੰਗ ਇਜ਼ ਦਾ objectives ਆਫ ਮੈਨੇਜਮੈਂਟ। ਹੇਠ ਲਿਖਿਆਂ ਵਿੱਚੋਂ ਕਿਹੜਾ ਪ੍ਰਬੰਧ ਦਾ ਜਾਂ ਦੇ ਉਦੇਸ਼ ਹੈ ਜਾਂ ਹਨ। ਆਪਸ਼ਨ ਏ ਅਰਨਿੰਗ ਪ੍ਰੋਫਿਟਸ ਲਾਭ ਕਮਾਉਣਾ, ਬੀ ਪ੍ਰੋਵਾਈਡਿੰਗ ਇੰਪਲੋਇਮੈਂਟਸ ਰੁਜ਼ਗਾਰ ਦੇਣਾ, ਸੀ ਗਰੋਥ ਆਫ ਦਾ ਆਰਗੇਨਾਈਜੇਸ਼ਨ ਸੰਗਠਨ ਦਾ ਵਿਕਾਸ, ਡੀ ਪਾਲਿਸੀ ਮੇਕਿੰਗ ਨੀਤੀਆਂ ਬਣਾਉਣਾ। ਰਾਈਟ ਆਪਸ਼ਨ ਹੈ ਆਪਸ਼ਨ ਨੰਬਰ ਡੀ ਪਾਲਿਸੀ ਮੇਕਿੰਗ ਨੀਤੀਆਂ ਬਣਾਉਣਾ। ਕੁਐਸਚਨ ਨੰਬਰ 3 ਫਾਰਮੂਲੇਟਿੰਗ ਪਲੈਨਸ ਐਂਡ ਪਾਲਿਸੀਜ਼ ਆਰ ਦਾ ਫੰਕਸ਼ਨ ਆਫ। ਯੋਜਨਾ ਅਤੇ ਨੀਤੀਆਂ ਬਣਾਉਣਾ ਕੰਮ ਹਨ। ਆਪਸ਼ਨ ਏ ਟੋਪ ਲੈਵਲ ਮੈਨੇਜਮੈਂਟ ਦੇ, ਬੀ ਮਿਡਲ ਲੈਵਲ ਮੈਨੇਜਮੈਂਟ, ਸੀ ਆਪਰੇਟਿੰਗ ਲੈਵਲ ਮੈਨੇਜਮੈਂਟ, ਡੀ ਆਲ ਆਫ ਦਾ ਅਬਵ। ਰਾਈਟ ਆਪਸ਼ਨ ਹੈ ਆਪਸ਼ਨ ਨੰਬਰ ਏ ਟੋਪ ਲੈਵਲ ਮੈਨੇਜਮੈਂਟ ਉੱਚ ਪੱਧਰ ਪ੍ਰਬੰਧ। ਕੁਐਸਚਨ ਨੰਬਰ 4 ਮੈਨੇਜਮੈਂਟ ਇਜ਼ ਆਲਵੇਜ਼ ਡਿਨੋਟਡ ਬਾਏ ਵੀ ਐਂਡ ਨੋਟ ਬਾਏ ਆਈ ਬਿਕੋਜ਼। ਪ੍ਰਬੰਧ ਨੂੰ ਹਮੇਸ਼ਾ ਅਸੀਂ ਨਾਲ ਦਰਸਾਇਆ ਜਾਂਦਾ ਹੈ, ਮੈਂ ਨਾਲ ਕਿਉਂ ਨਹੀਂ। ਆਪਸ਼ਨ ਏ ਇਟ ਇਜ਼ ਅ ਪ੍ਰੋਸੈਸ ਇੱਕ ਪ੍ਰਕਿਰਿਆ ਹੈ, ਬੀ ਇਟ ਇਜ਼ ਕੰਟੀਨਿਊਸ ਇਹ ਲਗਾਤਾਰ ਹੈ, ਸੀ ਇਟ ਇਜ਼ ਅ ਗਰੁੱਪ ਐਕਟੀਵਿਟੀ ਇਹ ਇੱਕ ਸਮੂਹਿਕ ਕਿਰਿਆ ਹੈ, ਡੀ ਇਟ ਇਜ਼ ਇਨਟੈਂਜੀਬਲ ਇਹ ਅਛੂਹ ਹੈ। राइट ऑप्शन है ऑप्शन नंबर सी इट इज़ अ ग्रुप एक्टिविटी एक समूहिक क्रिया है, इसलिए इसनों आई की बजाय वी नाल डिनोट किया जाता है। क्वेश्चन नंबर 5 वैन अ वर्क अचीव्स टारगेट इन टाइम प्रोडक्शन ऑफ 100 यूनिट एट अ हायर कॉस्ट दैट इज़। जब 100 यूनिट उत्पादन उच्ची लागत ते पूरे समय में प्राप्त किया जाए तो कहते हैं। ऑप्शन ए इफेक्टिव प्रभाव पब्लिक सफलता, बी एफिशिएंसी कुशलता, सी बोथ ए एंड बी, डी नन ऑफ द अबव। राइट ऑप्शन है ऑप्शन नंबर ए इफेक्टिव्स। स्टूडेंट अगर इन टाइम कोई टारगेट अचीव कर लिया जाए तो उन्होंने इफेक्टिव कहते हैं। जेकर लो कॉस्ट या विद इन कॉस्ट कोई चीज़ अचीव की जाए तो उसनों एफिशिएंसी कहते हैं। स्टूडेंट्स ट्रिक तौर पर तुम रिमाइंड कर सकते हो इफेक्टिव दे विच TI शब्द आता है। इट मीनस कोई चीज़ टाइम दे विच अचीव की जाए तो इफेक्टिव होंगी है।
ਜੇਕਰ ਉਹਦੀ ਕੋਸਟ ਲੋ ਅਤੇ ਉਹਨੂੰ ਅਚੀਵ ਕੀਤਾ ਜਾਵੇ ਤਾਂ ਉਹ ਐਫੀਸ਼ੀਐਂਸੀ ਹੁੰਦੀ ਹੈ। Question number 6. Henry Fowles was a social scientist, mining engineer, accountant, production engineer. The right option है option number B, mining engineer. Question number 7. Which of the following statement best described the principle of division of work? ਕਿਹੜਾ ਕਥਨ ਕੰਮ ਦੀ ਵੰਡ ਨੂੰ ਸਭ ਤੋਂ ਵਧੀਆ ਪਰਿਭਾਸ਼ਿਤ ਕਰਦਾ ਹੈ? ਵਰਕ ਸ਼ੁੱਡ ਬੀ ਡਿਵਾਈਡਡ ਇਨਟੂ ਸਮਾਲ ਟਾਸਕ, ਕੰਮ ਨੂੰ ਛੋਟੇ ਟਾਸਕ ਵਿੱਚ ਵੰਡਣਾ ਚਾਹੀਦਾ ਹੈ। ਬੀ, ਲੇਬਰ ਸ਼ੁੱਡ ਬੀ ਡਿਵਾਈਡਡ, ਮਜ਼ਦੂਰਾਂ ਨੂੰ ਵੰਡਣਾ ਚਾਹੀਦਾ ਹੈ। ਰਿਸੋਰਸ ਸ਼ੁੱਡ ਬੀ ਡਿਵਾਈਡਡ ਅਮੰਗ ਜੌਬਸ, ਸਰੋਤਾਂ ਨੂੰ ਪੇਸ਼ੇ ਵਿੱਚ ਵੰਡਣਾ। ਡੀ ਆਪਸ਼ਨ ਹੈ ਇਟ ਲੀਡਸ ਟੂ ਸਪੈਸ਼ਲਾਈਜੇਸ਼ਨਸ, ਇਹ ਮਹਾਰਤ ਵੱਲ ਲਿਜਾਂਦਾ ਹੈ। Right option है option number D, it leads to specialization. Question number 8. Which of the following is not a essential organizational objective of management? ਇਹ ਲਿਖਿਆ ਵਿੱਚੋਂ ਕਿਹੜਾ ਪ੍ਰਬੰਧ ਦਾ ਜ਼ਰੂਰੀ ਸੰਗਠਨਾਤਮਕ ਉਦੇਸ਼ ਨਹੀਂ ਹੈ? ਆਪਸ਼ਨ A, ਸਰਵਾਈਵਲ, ਹੋਂਦ ਰੱਖਣਾ। B, ਈਕੋ ਫਰੈਂਡਲੀ ਪ੍ਰੋਡਕਸ਼ਨ, ਵਾਤਾਵਰਨ ਅਨੁਕੂਲ ਉਤਪਾਦਨ। C, ਗਰੋਥ, ਵਿਕਾਸ। D, ਪ੍ਰੋਫਿਟੇਬਿਲਿਟੀ, ਲਾਭਦਾਇਕਤਾ। ਸਟੂਡੈਂਟਸ A, C ਅਤੇ D ਆਰਗੇਨਾਈਜੇਸ਼ਨਲ ਆਬਜੈਕਟਿਵ ਹਨ, ਜਦਕਿ B, ਈਕੋ ਫਰੈਂਡਲੀ ਪ੍ਰੋਡਕਸ਼ਨ ਜੋ ਕਿ ਅਸੈਂਸ਼ੀਅਲ ਆਰਗੇਨਾਈਜੇਸ਼ਨਲ ਆਬਜੈਕਟਿਵ ਨਹੀਂ ਹੈ। ਕੁਐਸਚਨ ਨੰਬਰ 9th. ਕੋਆਰਡੀਨੇਸ਼ਨ, ਤਾਲਮੇਲ ਹੈ A, ਫੰਕਸ਼ਨ ਆਫ ਮੈਨੇਜਮੈਂਟ, ਪ੍ਰਬੰਧ ਦਾ ਕੰਮ। B, the sense of management, ਪ੍ਰਬੰਧ ਦਾ ਸਾਰ। C, an objective of management, ਪ੍ਰਬੰਧ ਦਾ ਉਦੇਸ਼। D, none of the above, ਉਪਰੋਕਤ ਕੋਈ ਵੀ ਨਹੀਂ। ਰਾਈਟ ਆਪਸ਼ਨ ਹੈ ਆਪਸ਼ਨ ਨੰਬਰ B, the sense of management, ਪ੍ਰਬੰਧ ਦਾ ਸਾਰ। Question number 10th. Dash is concerned with performance of various activities oblique tasks of an organization, ਸੰਗਠਨ ਦੀਆਂ ਵੱਖ-ਵੱਖ ਕਿਰਿਆਵਾਂ oblique ਕੰਮਾਂ ਦੇ ਪ੍ਰਦਰਸ਼ਨ ਨਾਲ ਸੰਬੰਧਿਤ ਹੈ। ਆਪਸ਼ਨ A, management of people, B, management of operations, C, management of work, D, management of individuals. Students, ਇਹ question performance of various activities and task ਹੈ, ਇਸ ਲਈ ਰਾਈਟ ਆਪਸ਼ਨ ਜੋ ਹੋਏਗੀ ਰਾਈਟ ਆਪਸ਼ਨ ਹੈ ਆਪਸ਼ਨ ਨੰਬਰ C, ਮੈਨੇਜਮੈਂਟ ਆਫ ਵਰਕ। ਕੁਐਸਚਨ ਨੰਬਰ 11th. ਆਈਡੈਂਟੀਫਾਈ ਦ ਇੰਪੋਰਟੈਂਟ ਕਰੈਕਟਰਿਸਟਿਕਸ ਆਫ ਮੈਨੇਜਮੈਂਟ, ਪ੍ਰਬੰਧ ਦੀ ਮਹੱਤਵਪੂਰਨ ਵਿਸ਼ੇਸ਼ਤਾ ਪਹਿਚਾਣੋ। ਆਪਸ਼ਨ A, ਇਟ ਇਜ਼ ਆ ਗੋਲ ਓਰੀਐਂਟਡ ਪ੍ਰੋਸੈਸ, ਇਹ ਟੀਚਾ ਮੁਖੀ ਪ੍ਰਕਿਰਿਆ ਹੈ। B, ਇਟ ਇਜ਼ ਆ ਇਨਟੈਂਜੀਬਲ ਫੋਰਸ, ਇਹ ਇੱਕ ਅਸ਼ੂ ਕਾਰਕ ਹੈ। C, it is a single dimensional, एक पक्षी है। ऑप्शन नंबर 4, both 1 and 2, एक ਅਤੇ ਦੋਵੇਂ। राइट ऑप्शन है ऑप्शन नंबर D, both A and B. Question number 12th. Dash is an important function of management as it ensures that right people with the right qualifications are employed at the right place. Option A, organizing, संगठन करना। B, staffing, भर्ती करना। C, planning, योजना बनाना। D, directing, निर्देशन देना।
ਰਾਈਟ ਪਲੇਸ 'ਤੇ ਲਗਾਉਣਾ ਸਟੈਫਿੰਗ ਕਹਾਉਂਦਾ ਹੈ। ਇਸ ਲਈ ਆਪਸ਼ਨ ਨੰਬਰ ਬੀ ਸਟੈਫਿੰਗ ਇਜ਼ ਦ ਰਾਈਟ ਆਪਸ਼ਨ। ਕੁਐਸਚਨ ਨੰਬਰ 13, ਵਿਚ ਆਫ ਦ ਫੋਲੋਇੰਗ ਇਜ਼ ਨਾਟ ਦਾ ਪਰਸਨਲ ਆਬਜੈਕਟਿਵ ਆਫ ਮੈਨੇਜਮੈਂਟ। ਇਹ ਲਿਖਿਆ ਵਿੱਚ ਪ੍ਰਬੰਧ ਦਾ ਕਿਹੜਾ ਵਿਅਕਤੀਗਤ ਉਦੇਸ਼ ਨਹੀਂ ਹੈ। ਆਪਸ਼ਨ ਏ ਕੰਪੀਟੇਟਿਵ ਸੈਲਰੀ, ਪ੍ਰਤੀਯੋਗੀ ਤਨਖਾਹ। ਬੀ ਆਪਰਚੁਨਿਟੀਜ਼ ਫਾਰ ਡਿਵੈਲਪਮੈਂਟ, ਵਿਕਾਸ ਦੇ ਅਵਸਰ। ਸੀ ਬੈਟਰ ਵਰਕਿੰਗ ਕੰਡੀਸ਼ਨਸ, ਬਿਹਤਰ ਕੰਮ ਦੇ ਹਾਲਾਤ। ਡੀ ਮਾਰਕੀਟਿੰਗ ਇੰਪਰੂਵਮੈਂਟ, ਬਾਜ਼ਾਰ ਸੁਧਾਰ। ਰਾਈਟ ਆਪਸ਼ਨ ਹੈ ਆਪਸ਼ਨ ਨੰਬਰ ਡੀ ਮਾਰਕੀਟਿੰਗ ਇੰਪਰੂਵਮੈਂਟ, ਬਾਜ਼ਾਰ ਸੁਧਾਰ। ਕਿਉਂਕਿ ਏ ਬੀ ਸੀ ਪਰਸਨਲ ਆਬਜੈਕਟਿਵ ਮੈਨੇਜਮੈਂਟ ਦੇ ਹਨ। ਡੀ ਦਾ ਸੰਬੰਧ ਪਰਸਨਲ ਨਾਲ ਨਹੀਂ ਹੈ, ਇਸ ਲਈ ਆਪਸ਼ਨ ਨੰਬਰ ਡੀ ਇਜ਼ ਰਾਈਟ ਆਪਸ਼ਨ। ਸਟੂਡੈਂਟ ਇਸ ਤੋਂ ਬਾਅਦ ਚੈੱਕ ਕਰੋ ਆਪਣੇ ਸਕੋਰ ਨੂੰ। ਇਫ you fall in the first group 20 to 26, you are genius. If you fall in the second group 14 to 19, you are intelligence. But if you fall in third or fourth group, please hard work for increase your knowledge. Thank you for watching.